हाँ जी, बहुत बहुत स्वागत है जी अपने क्रिएटर मॉडिफाई चैनल ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਨੂੰ ਕਰ ਲਓ ਪ੍ਰੈਸ ਤਾਂ ਜੋ ਅਸੀਂ ਨਵੀਂ ਵੀਡੀਓ ਪਾਈਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਸਾਰਿਆਂ ਨੂੰ ਪਹਿਲਾਂ ਪਹੁੰਚ ਸਕੇ। ਧੰਨਵਾਦ। ਉਹ ਰਾਤਾਂ ਜਾਗ ਦਿਨ ਚੰਗੇ ਆਏ ਆ ਕਈ ਸਾਲੇ ਸੋਚਦੇ ਜਗਾੜ ਲਾ ਕਿਸੇ ਦਾ ਰਾਮ ਕਿਸੇ ਦਾ ਅੱਲਾ ਕਿਸੇ ਦੇ ਬਹੁਤੇ ਕਿਸੇ ਦਾ ਗੱਲਾ ਕਿਸੇ ਦਾ ਯਾਰ ਕਿਸੇ ਦਾ ਹੋ ਜਿੱਥੇ ਬਾਬੇ ਜਨਮ ਲਿਆ ਨਨਕਾਣਾ ਹੋਣੀ ਥਾਂ ਅਸੀਂ ਲੰਘਦੇ ਜਨਾਰਾ ਹਾਂ ਚੋਂ ਕੀ ਬਚਦਾ ਇੰਟਰੋ ਦੱਸਣ ਲਈ ਇੱਕ ਗੇੜਾ ਦੇਖ ਫਿਰਦੇ ਨੇ ਧਰਤੀ ਦੀ ਹਿੱਕ ਪਾੜਦੇ ਜੱਟਾਂ ਕੋਲੇ ਆ ਗਏ ਹੁਣ ਸੰਦ ਬਾਹਰਲੇ ਉੱਤਦੀ ਐ ਥੱਲੇ ਰੇਜ ਕਾਲੀ ਬੱਲੀਏ ਕਿੱਲੇ 40 ਬੱਲੀਏ ਜੱਟ ਕਿੱਥੋਂ ਦਾ ਆਓ ਸਾਡੇ ਆ ਤਾਂ ਲੇਖਾਂ ਦੀ ਬਲੈਕ ਲਿਖਿਆ ਤੇਰੇ ਫੇਵਰਟ ਪਿੰਕ ਪਿੰਕ ਬੱਲੀਏ ਸਿੱਧੂ ਅਸੀਂ ਬੁੱਕਦੇ ਨਹੀਂ ਸਰੀ ਗੈਰਾਂ ਦੇ ਬੋਲਣੇ ਨੂੰ ਜਮਾ ਮਿੱਠੇ ਸ਼ਹਿਦ ਵਾਰੀ ਗਏ ਆਓ ਜੰਗ ਦੇ ਮੈਦਾਨ ਵਿੱਚ ਜ਼ਹਿਰ ਗੱਭਰੂ ਡਰਦੀ ਕਿਉਂ ਦਬਕਾਈ ਬੜਾ ਸਾਨੂੰ ਧੱਕੇ ਸ਼ਾਹੀ ਵਾਲਾ ਕੰਮ ਫੱਬਦਾ ਹੀ ਮਾਰਵੇ ਦੇ ਅਸੀਂ ਬੱਦੇ ਆ ਬਿਲਨ ਗੋਰੀਏ ਜਿਹੜੇ ਐਂਡ 'ਚ ਜਾਂਦੇ ਨੇ ਮਾਰੇ ਲਾਈਫ ਭਾਵੇਂ ਲੱਤਾਂ ਵਾਲੇ ਭੂਤੀ ਗੱਲਾਂ ਨਾ ਨਹੀਂ ਮੰਨਦੇ ਜਦੋਂ ਫਿਰਿਆ ਸਲਗਰਾ ਪੈ ਠੰਡੇ